रेडी स्टार्ट ਜੰਗਲ ਧਰਤੀ ਤੇ ਫੇਫੜਿਆਂ ਦਾ ਕੰਮ ਕਰਦੇ ਹਨ ਡੰਡੀ ਕੁਦਰਤ ਦੇ ਇਹ ਕਾਰਖਾਨੇ ਸਾਡੇ ਲਈ ਅਸੀਮ ਮਾਤਰਾ ਵਿੱਚ ਆਕਸੀਜਨ ਤਿਆਰ ਕਰਦੇ ਹਨ ਅਤੇ ਸਾਡੇ ਵੱਲੋਂ ਵੱਖ-ਵੱਖ ਕਾਰਵਾਈਆਂ ਰਾਹੀਂ ਪੈਦਾ ਕੀਤੀ ਗਈ ਕਾਰਬਨ ਡਾਈਆਕਸਾਈਡ ਨੂੰ ਆਪਣਾ ਭੋਜਨ ਬਣਾਉਣ ਲਈ ਪ੍ਰਕਾਸ਼ ਸੰਸਲੇਸ਼ਨ ਦੀ ਵਿਧੀ ਰਾਹੀਂ ਸੋਖ ਲੈਂਦੇ ਹਨ ਪਰ ਅੱਜਕੱਲ ਮਨੁੱਖ ਪਦਾਰਥਵਾਦ ਹੋ ਗਿਆ ਹੈ ਡੈਂਡੀ ਉਹ ਆਪਣੇ ਸਵਾਰਥ ਅਤੇ ਸੌੜੇ ਹਿੱਤਾਂ ਦੀ ਰਾਖੀ ਲਈ ਜੰਗਲਾਂ ਦੀ ਅੰਨੇਵਾ ਕਟਾਈ ਕਰ ਰਿਹਾ ਹੈ ਡੈਂਡੀ ਇਸ ਨਾਲ ਬਨਸਪਤੀ ਦੀ ਵਿਭਿੰਨਤਾ ਖਤਮ ਹੋਣ ਦੀ ਨਾਲ ਨਾਲ ਜੋ ਜੀਵ ਜੰਤੂ ਖਾਸ ਕਿਸਮ ਦੇ ਦਰਖਤਾਂ ਫੁੱਲ ਅਤੇ ਬੂਟਿਆਂ ਨੂੰ ਖਾਣਾ ਪਸੰਦ ਕਰਦੇ ਹਨ ਡੈਂਡੀ ਉਹਨਾਂ ਦੇ ਖਤਮ ਹੋ ਜਾਣ ਨਾਲ ਉਹ ਜੀਵ ਜੰਤੂ ਵੀ ਖਤਮ ਹੋ ਜਾਂਦੇ ਹਨ ਡੈਂਡੀ ਭਾਵ ਕੁਝ ਪ੍ਰਜਾਤੀਆਂ ਸਦਾ ਲਈ ਖਤਮ ਹੋ ਰਹੀਆਂ ਹਨ ਜੰਗਲਾਂ ਦੀ ਘਟਣ ਨਾਲ ਮਿੱਟੀ ਦੇ ਖੁਰਨ ਦੀ ਸੰਭਾਵਨਾ ਵੱਧ ਜਾਂਦੀ ਹੈ ਡੈਂਡੀ ਦਰਖਤਾਂ ਦੀਆਂ ਜੜ੍ਹਾਂ ਮਿੱਟੀ ਨੂੰ ਖੁਰਨ ਤੋਂ ਰੋਕਣ ਦੇ ਨਾਲ-ਨਾਲ ਮੀਂਹ ਤੋਂ ਬਾਅਦ ਧਰਤੀ ਉੱਤੇ ਵਗਦੇ ਪਾਣੀ ਨੂੰ ਸੋਖ ਕੇ ਧਰਤੀ ਹੇਠਲੇ ਪਾਣੀ ਦਾ ਪੱਧਰ ਉ ਤਾਂ ਚੋਕਣ ਵਿੱਚ ਭਰਪੂਰ ਯੋਗਦਾਨ ਪਾਉਂਦੀਆਂ ਹਨ ਡੈਂਡੀ ਜੰਗਲਾਂ ਦੀ ਕਟਾਈ ਨਾਲ ਹੜ ਆਉਣ ਦੀ ਸੰਭਾਵਨਾ ਵੱਧ ਜਾਂਦੀ ਹੈ ਡੈਂਡੀ ਯੋਜਨਾਵੱਦ ਤਰੀਕੇ ਨਾਲ ਸੰਭਾਲੇ ਹੋਏ ਜੰਗਲ ਮਨੁੱਖੀ ਅਤੇ ਜੀਵ ਜੰਤੂਆਂ ਦੀ ਜ਼ਿੰਦਗੀ ਜਿਉਣ ਦਾ ਆਧਾਰ ਵੀ ਹਨ ਕਿਉਂਕਿ ਸਾਨੂੰ ਸਾਹ ਲੈਣ ਲਈ ਆਕਸੀਜਨ ਦੀ ਜ਼ਰੂਰਤ ਅਤੇ ਦਰਖਤਾਂ ਨੂੰ ਕਾਰਬਨ ਡਾਈਆਕਸਾਈਡ ਦੀ ਡੰਡੀ ਪੈਰਾ ਇੱਕ ਪਾਸੇ ਤਾਂ ਭਾਰਤ ਦੀਆਂ ਔਰਤਾਂ ਆਪਣੀ ਕਾਬਲੀਅਤ ਸਦਕਾ ਪ੍ਰਸ਼ਾਸਨਿਕ ਅਤੇ ਪੁਲਿਸ ਸੇਵਾ ਵਿੱਚਲੇ ਵੱਡੇ-ਵੱਡੇ ਅਹੁਦਿਆਂ ਤੋਂ ਲੈ ਕੇ ਬਹੁ ਰਾਸ਼ਟਰੀ ਕਾਰਪੋਰੇਟ ਅਦਾਰਿਆਂ ਤੱਕ ਦਾ ਪ੍ਰਬੰਧ ਸੰਭਾਲ ਰਹੀਆਂ ਹਨ ਗਿਆਨ ਵਿਗਿਆਨ ਤੋਂ ਇਲਾਵਾ ਪੁਲਾੜ ਦੀ ਖੇਤਰ ਤੱਕ ਵੀ ਆਪਣੀਆਂ ਪ੍ਰਾਪਤੀਆਂ ਦੇ ਝੰਡੇ ਗੱਡ ਰਹੀਆਂ ਹਨ ਪਰ ਦੂਜੇ ਪਾਸੇ ਲੋਕਤੰਤਰ ਦੀ ਮੋਢਲੀ ਇਕਾਈ ਪੰਚਾਇਤਾਂ ਵਿੱਚ ਉਹਨਾਂ ਨੂੰ ਆਪਣੇ ਅਧਿਕਾਰਾਂ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ ਡੰਡੀ ਜਦੋਂ ਕਿ ਔਰਤਾਂ ਪਰਿਵਾਰ ਦੀ ਸਮਾਜਿਕ ਸਰੋਕਾਰਾਂ ਨੂੰ ਵਿਹਤਰ ਢੰਗ ਨਾਲ ਸਮਝਦੀਆਂ ਹੁੰਦੀਆਂ ਹਨ ਡੈਂਡੀ ਉਹ ਪੰਚਾਇਤੀ ਪੱਦਰ ਤੇ ਛੋਟੇ ਮੋਟੇ ਝਗੜਿਆਂ ਅਤੇ ਪਰਿਵਾਰਕ ਮਸਲਿਆਂ ਦਾ ਵਧੀਰੇ ਚੰਗੀ ਤਰ੍ਹਾਂ ਨਿਪਟਾਰਾ ਕਰ ਸਕਦੀਆਂ ਹਨ ਡੈਂਡੀ ਇਸ ਦੀ ਪੁਸ਼ਟੀ ਇਸ ਤੱਥ ਤੋਂ ਵੀ ਉਹ ਜਾਣਦੀ ਹੈ ਕਿ ਪੰਜਾਬ ਦੀਆਂ ਜਿੰਨਾ 6 ਪੰਚਾਇਤਾਂ ਨੂੰ ਚੰਗੀ ਕਾਰਗੁਜ਼ਾਰੀ ਲਈ ਕੌਮੀ ਸਨਮਾਨ ਮਿਲਿਆ ਹੈ ਉਹਨਾਂ ਵਿੱਚੋਂ ਦੋ ਪੰਚਾਇਤਾਂ ਦੀਆਂ ਸਰਪੰਚ ਔਰਤਾਂ ਹਨ ਡੈਂਡੀ ਇਸ ਤੋਂ ਜਾਹਰ ਹੁੰਦਾ ਹੈ ਕਿ ਔਰਤਾਂ ਨੂੰ ਜਿੱਥੇ ਵੀ ਮੌਕਾ ਮਿਲਿਆ ਉਹਨਾਂ ਨੇ ਆਪਣੀ ਕਾਬਲੀਅਤ ਸੱਦ ਕੀਤੀ ਹੈ ਡੰਡੀ ਅਨਪੜਤਾ ਭੂਣ ਹੱਤਿਆ ਨਸ਼ਿਆਂ ਅਤੇ ਹੋਰ ਸਮਾਜਿਕ ਬੁਰਾਈਆਂ ਦੇ ਖਾਤਮੇ ਸਵੰਦੀ ਵੀ ਉਹਨਾਂ ਦੀ ਭੂਮਿਕਾ ਵਿਸ਼ੇਸ਼ ਮਹੱਤਵ ਦੀ ਧਾਰਨੀ ਹੈ ਡੰਡੀ ਸੋ ਔਰਤਾਂ ਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਕਰਨ ਦੇ ਪੂਰੇ ਮੌਕੇ ਮਹੱਈਆ ਕਰਵਾਉਣੀ ਚਾਹੀਦੇ ਹਨ ਡੈਂਡੀ ਸਟਾਪ